सत श्री अकाल जी, मैं हूं पुनीत, तुसीं वेख रहे हो डेली पोस्ट पंजाबी। जड़ी खबर तुहानू दसन जा रही हाँ, इस सुन के वेख के हो सकता है कि अज रात सानू किसी नू भी नींद ना आए। कारण यह है कि एक माँ का हाल जो तुसीं देखोगे तो हिरदा जड़ा है वह वलूंदरिया जाएगा, दिल जड़ा है वह रो पाएगा, क्योंकि उस माँ की 2.5 साल बच्ची नू जमीन विच दब दिता गया, अजिहे इल्जाम सामने आ रहे हैं। मामला लुधियाणा का है तो लुधियाणा विखे एक गुआंढण वालों अजिहे कार्य नू अंजाम दिता गया। तो इल्जाम ये कहते हैं कि कोई पुरानी रंजिश सी, इस करके उस गुआंढण ने इस बच्ची नू मार दिता। पहला एक्टिवा ते लैके गई, एक्टिवा ते लैके गई, लैके जाण तो बाद मुकर गई कि मैं एक्टिवा ते लैके ही नहीं गई। एक्टिवा ते लैके जाके इल्जाम ये कहते हैं कि खेतों में जाके किसी एक जगह ते उस नू दब दिता गया, इस एक 2.5 साल मासूम नू दब दिता गया। एक प्यारी जही बच्ची, मासूम जही बच्ची जिसकी तस्वीर भी तुसी देख पा रहे हो, इसनू दब दिता गया। तो घर दे विच जाहर तौर पर मातम का माहौल जड़ा है वह बन गया। दस दई कि लुधियाणा विच दिल दहला देने वाला मामला सामने आया है। पुरानी रंजिश कढ़न वास्ते गुआंढण वालों 2.5 साल की बच्ची नू अगवा करके उसका कतल कर दिता गया, तो बच्ची की माँ का रो रो के बुरा हाल है। पुलिस ने मामला दर्ज करके आरोपी नू गिरफ्तार किया, बच्ची की मृतक देह बरामद कर लिया। सीसीटीवी जे तस्वीर नहीं आउंदियां ता कौन दसदा कि यह औरत जड़ी है, ये गुआंढन रह चुकी औरत जड़ी इन्हां दी है, यह उस बच्ची नू लैके गई सी। सीसीटीवी ही विटनेस बनिया, सीसीटीवी ही गवाह बनिया, तो सीसीटीवी तो समझ आया कि यह औरत जड़ी मुकर रही है कि मैं बच्ची नू लैके नहीं गई, ये झूठ बोल रही है। उस तो बाद ही इस नू गिरफ्तार किया गया। लुधियाणा के इलाका शिमलापुरी विच उस समय दहशत का माहौल बन गया जो एक 2.5 साल की बच्ची नू गुआंढ दी महिला वालों अगवा करके कतल कर दिता गया, उसके शरीर नू मिट्टी विच दबा दिता गया, जिस दी बच्ची नू लैके जांदी दी वीडियो सीसीटीवी विच रिकॉर्ड होने कारण पता लग्या, जिस तो बाद पुलिस नू अपडेट करके आरोपी महिला नू गिरफ्तार किया गया। बच्ची दी जिहड़ी मृतक देह है वह भी बरामद की गई। जानकारी देंदिया होया बच्ची दे दादा जी ने दस्या कि वह किसी प्रोग्राम ते गए हुए सन, पिछों आरोपी महिला जो कि उन्हां दी पहला गुआंढण सी पर हुण उसने मकान वेच दिता है, उसकी पोती नू किधरे एक्टिवा ते लै गई। जदों उस आरोपी महिला नू फोन किया तो उसने कहा कि उन्हां दी बेटी नू नहीं लैके गई हो, पर सीसीटीवी विच उसकी रिकॉर्डिंग होने कारण उस वालों जदों महिला नू हिरासत विच लिया गया तो पुलिस वालों उन्हां नू दस्या गया कि उन्हां दी बेटी दा कतल कर दिता गया, जिसकी एक डेड बॉडी जड़ी है उस सिविल हस्पताल विच है। उन्होंने कहा कि पुलिस ने आरोपी महिला नू भी हिरासत विच ले लिया। उते ही मृतक की माँ ने कहा कि जो आरोपी महिला बच्ची नू एक्टिवा उपर लैके गई, जिस बारे उसके बच्चे ने उसनू दस्या, पर जदों ये महिला नू फोन किया तो उसने साफ साफ इनकार कर दिता, इस गल तो बिल्कुल मुकर गई। घटना की गुत्थी तो सुलझ गई, पुलिस मुताबिक जो गल मनीए ता हिरासत विच भी लिया गया है, पूछताछ भी हुण अगली जड़िया की जाएगी। एक गुत्थी तो सुलझी पर दिक्कत यह है हुण कि यह बच्ची कदी वापस नहीं आ पाएगी, ये मासूम जड़ी है इस दियां किलकारियां घर दे विच नहीं गूंज पाउणगियां, ते माँ का दिल जड़ा है हुण कदी भी उसनू ठंड नहीं पएगी, कदी भी उसनू सुख का सह नहीं आएगा, क्योंकि उसकी बच्ची इस दुनिया विच नहीं रही। फिर इतने आ गई थी बाबा जी, किदा दी चढ़ेल दो बजे
ਮੰਮੀ ਕੋਲੇ ਸੀ 2:15 ਤੇ ਮੰਮੀ ਗਏ ਆ ਐਕਟਿਵਾ ਦੀ ਆਵਾਜ਼ ਸੁਣ ਕੇ ਮੈਂ ਕੱਪੜੇ ਚੇਂਜ ਕਰਦੀ ਸੀ ਮੈਂ ਨਾਲ ਹੀ ਬਾਹਰ ਚਲੀ ਗਈ ਜਦੋਂ ਐਕਟਿਵਾ ਦੀ ਆਵਾਜ਼ ਸੁਣੀ ਵੀ ਮੰਮਾ ਜਾ ਰਹੇ ਆ ਜਦੋਂ ਮੈਂ ਬਾਹਰ ਗਈ ਆ ਜਾਨ ਸਰ ਮਤਲਬ ਹੈ ਨਹੀਂ ਸੀਗੀ ਮੈਂ ਪੁੱਛਿਆ ਮੈਂ ਕਿਹਾ ਮੈਂ ਆਪਣੇ ਬੇਟੇ ਨੂੰ ਮੈਂ ਕਿਹਾ ਕਿੱਥੇ ਦਿਲਰੋਜ ਕਹਿੰਦਾ ਮੰਮਾ ਬੂਆ ਨਾਲ ਗਈ ਆ ਫਿਰ ਮੈਨੂੰ ਬੱਚੇ ਨੇ ਦੱਸਿਆ ਕਹਿੰਦਾ ਆ ਨਾਲ ਦੀ ਦੀਦੀ ਨਾਲ ਚਲ ਗਈ ਮੈਂ ਘਰੇ ਆ ਕੇ ਫੋਨ ਕੀਤਾ ਮੈਂ ਕਿਹਾ ਦੀਦੀ ਦਿਲਰੋਜ ਸੌ ਨਾ ਜਾਵੇ ਉਹ ਸੁੱਤੀ ਨਹੀਂ ਅੱਜ ਤੁਸੀਂ ਧਿਆਨ ਰੱਖ ਲਿਓ ਕਹਿੰਦੀ ਮੈਂ ਤਾਂ ਲੈ ਕੇ ਹੀ ਨਹੀਂ ਗਈ ਕਹਿੰਦੀ ਮੈਂ ਲੈ ਕੇ ਨਹੀਂ ਗਈ ਮੈਂ ਨਾਲ ਦੀ ਨਾਲ ਪਾਪਾ ਆ ਗਏ ਪਾਪਾ ਨੇ ਲੱਭਣਾ ਸ਼ੁਰੂ ਕਰਤਾ ਇੱਕ ਮਿੰਟ 'ਚ ਹੀ ਲੈ ਗਈ ਛੱਡ ਕੇ ਆ ਗਈ ਪਾਣੀ ਪਿਲਾ ਦੇ ਪਾਣੀ ਪਿਲਾ ਦੇ ਮੇਰਾ ਨਾਮ ਸ਼ਮਿੰਦਰ ਸਿੰਘ ਜੀ ਕੀ ਗੱਲ ਕੀ ਹੋਈ ਹੈ ਜੀ ਮੇਰੀ ਪੋਤੀ ਬਾਹਰ ਖੇਡਦੀ ਸੀ ਨਾਲ ਦੇ ਨਾਲ ਮਕਾਨ ਵੇਚਿਆ ਸੀ ਜੀ ਉਹ ਅੱਜ ਆਖਰੀ ਦਿਨ ਸੀ ਉਹਨਾਂ ਦਾ ਜੀ ਉਹਨਾਂ ਦੀ ਕੁੜੀ ਗਲਤ ਸੀ ਮੈਂ ਪਹਿਲਾਂ ਰੋਕਦਾ ਹੁੰਦਾ ਸੀ ਜੀ ਉਹ ਰੋਕਣ ਕਰਕੇ ਮੇਰੀ ਪੋਤੀ ਬਾਹਰ ਆਈ ਉਹਨਾਂ ਨੇ ਦੇਖਿਆ ਅੱਜ ਆਖਰੀ ਦਿਨ ਉਹ ਮੇਰੀ ਪੋਤੀ ਨੂੰ ਚੱਕ ਹੀ ਲੈ ਗਈ ਜੀ ਮੈਂ ਉਹਨਾਂ ਦੇ ਇੱਥੇ ਆ ਕੇ 10 ਮਿੰਟ ਬਾਅਦ ਲੱਭਿਆ ਮੈਂ ਮੇਰੀ ਦਿਲ ਰੋਜ਼ ਕਿੱਥੇ ਆ ਉਹ ਕਹਿੰਦੇ ਪਤਾ ਨਹੀਂ ਉਹਨਾਂ ਦਾ ਮੁੰਡਾ ਕਹਿੰਦਾ ਮੇਰੀ ਮੰਮੀ ਲੈ ਕੇ ਗਈ ਆ ਉਹ ਕੁੜੀ ਨੂੰ ਫੋਨ ਕੀਤਾ ਲੈ ਤੇਰੀ ਨੀਲਮ ਦਿਲੋਜ ਤੇਰੇ ਨਾਲ ਕਹਿੰਦੀ ਨਹੀਂ ਮੈਂ ਤਾਂ ਲੈ ਕੇ ਨਹੀਂ ਆਈ ਅਸੀਂ ਆਸੇ ਪਾਸੇ ਸਾਰੇ ਲੱਭਣ ਲੱਗ ਗਏ ਇੱਕ ਹੋਰ ਬੱਚੇ ਨੇ ਸਾਨੂੰ ਕਿਹਾ ਉਹ ਨੀਲਮ ਲੈ ਕੇ ਗਈ ਆਈ ਸਾਨੂੰ ਪਤਾ ਨਹੀਂ ਸ਼ੱਕ ਵੀ ਨਹੀਂ ਸੀ ਸਾਨੂੰ ਜਦੋਂ ਆਈ ਇੱਥੇ ਕਹਿੰਦੇ ਨੇ ਮੇਰੇ ਨਾਲ ਤਾਂ ਹੈ ਨਹੀਂ ਅਸੀਂ ਕੈਮਰਾ ਚੈੱਕ ਕੀਤਾ ਕੈਮਰੇ ਦੇ ਵਿੱਚ ਫੋਟੋ ਆ ਗਈ ਉਹਦੀ ਜੀ ਢਾਈ ਪੌਣੇ 3 ਸਾਲ ਦੀ ਸੀ ਜੀ 19 ਦਾ ਜਨਮ ਹੈ ਜੀ ਉਹਦਾ ਹਾਂਜੀ ਫਿਰ ਉਹ ਪੁਲਿਸ ਵਾਲੇ ਆ ਗਏ ਮੁਲਾਜ਼ਮ ਸਾਰੇ ਕਾਫੀ ਬੰਦੇ ਆ ਗਏ ਉਹ ਪੁਲਿਸ ਵਾਲੇ ਕੁੜੀ ਨੂੰ ਲੈ ਕੇ ਚੱਕ ਕੇ ਮੈਂ ਸਾਨੂੰ ਛੱਕ ਇਹਦੇ ਤੇ ਆ ਮੁੜ ਕੇ ਕਹਿੰਦੇ ਇਹ ਤਾਂ ਗਲਾ ਘੁੱਟ ਕੇ ਮਿੱਟੀ 'ਚ ਦੱਬਦੀ ਕਹਿੰਦੀ ਮਾਰਤੀ ਜੀ ਮਾਰਤੀ ਇਸ ਪੁਲਿਸ ਨੇ ਗ੍ਰਿਫਤਾਰੀ ਕਰ ਲਿਆ ਇਹਨਾਂ ਦਾ ਗੈਂਗ ਹੈ ਜੀ ਇਹ ਸਾਰਾ ਪਰਿਵਾਰ ਨਾਲ ਮਿਲਿਆ ਹੋਇਆ ਇਹ ਮਾਂ ਪਿਓ ਭਰਾ ਇਹਦਾ ਇਹ ਤਲਾਕ ਹੋਇਆ ਹੋਇਆ ਦੋਨੇ ਬੱਚੇ ਨਾਲ ਹੈ ਰੋਜ਼ ਸੁਣੇ ਦੀਆਂ ਮੁੰਦੀਆਂ ਬਣਵਾਉਂਦੀ ਆ ਇਹ ਕਿੱਥੋਂ ਬਣਵਾਉਂਦੀ ਹੈ ਗੈਂਗ ਹੈ ਇਹਦਾ ਜੀ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਇਹਦੀ ਹੋਰ ਵੀ ਬੱਚੇ ਇਹਨਾਂ ਅਗਵਾਹ ਕੀਤੇ ਆ ਪੁਲਿਸ ਕਾਰਵਾਈ ਕਰਨੀ ਚਾਹੀਦੀ ਆ ਬਹੁਤ ਜ਼ਰੂਰੀ ਤੁਹਾਡੇ ਬੱਚੇ ਦੀ ਡੈਡ ਬੋਡੀ ਮਿਲੀ ਡੈਡ ਬੋਡੀ ਸਿਵਰੰਡੀ ਡੀਐਮਸੀ ਜਾਈ ਡੀਐਮਸੀ ਦੇ ਵਿੱਚ ਆ ਪੋਸਟਮਾਰਟਮ ਹੋ ਕੇ ਮਿਲੂਗੀ ਜੀ ਤੁਹਾਡੀ ਲਾਗ ਡਾਟ ਕੀ ਸੀਗੀ ਕੋਈ ਲਾਗ ਡਾਟ ਨਹੀਂ ਕੁੜੀ ਗਲਤ ਸੀ ਬਸ ਆਹੀ ਕਰਕੇ ਸੀ ਜੀ ਸਾਡੀ ਲਾਗ ਡਾਟ ਆਪਦਾ ਮਕਾਨ ਸੀ ਅੱਜ ਆਖਰੀ ਦਿਨ ਸੀ ਇਹਨਾਂ ਨੇ ਸੇਲ ਕਰਤਾ ਸੀ ਜੀ ਮਕਾਨ ਆਪਣਾ ਸੇਲ ਕਰਕੇ ਤੁਹਾਡੇ ਬੱਚੇ ਨੂੰ ਲੈ ਗਏ ਹਾਂਜੀ ਹਾਂਜੀ ਹਜੇ ਅੱਧਾ ਸਮਾਨ ਅੰਦਰ ਹੀ ਪਿਆ ਜੀ ਇਹਨਾਂ ਦਾ ਠੀਕ ਹੈ ਜੀ ਹਾਂਜੀ ਇਹਨਾਂ ਦਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹ ਲੇਡੀ ਦੀ ਕਿੰਨੀ ਉਮਰ ਹੈ ਜਿਹੜੀ ਜਨਾਨੀ ਲੱਗੀ ਸੀ ਉਹ ਲੇਡੀ ਜੀ ਹੋਊਗੀ 30-35 ਸਾਲ ਦੀ ਉਮਰ ਹੋਊਗੀ ਉਹਦੇ 2 ਮੁੰਡੇ ਆ ਜੀ ਉਹ ਦੋਨੇ ਮੁੰਡੇ ਵੀ ਇੱਥੇ ਰਹਿੰਦੇ ਆ ਉਹਨੇ ਲੜ ਕੇ ਭਰਜਾਈ ਨੂੰ ਘਰੋਂ ਕੱਢਤਾ ਆਪ ਘਰੇ ਬੈਠੀ ਆ ਜੀ ਉਹ ਅੱਧੇ ਕੁ ਘੰਟੇ ਬਾਅਦ ਅਸੀਂ ਆ ਗਈ ਅਸੀਂ ਲੱਭਦੇ ਫਿਰਦੇ ਸੀ ਉਹ ਤੋਂ ਪੁੱਛਿਆ ਤੂੰ ਬੱਚੇ ਨੂੰ ਲੈ ਕੇ ਗਈ ਆ ਕਹਿੰਦੀ ਨਹੀਂ ਸਾਨੂੰ ਸ਼ਿਮਲਾਪੁਰੀ ਥਾਣਾ ਪੈਂਦਾ ਬਸੰਤ ਪਾਰਕ ਦੇ ਕੋਲੇ ਪਾਵਾ ਹਸਪੀਟਲ ਦੇ ਨਾਲ ਹੀ ਪੁਲਿਸ ਮੌਕੇ ਤੇ ਆ ਗਈ ਉਦੋਂ ਹੀ ਕਾਰਵਾਈ ਕੀਤੀ ਪੁਲਿਸ ਵਾਲਿਆਂ ਦਾ 2 ਘੰਟੇ 'ਚ ਡੈਡ ਬੋਡੀ ਲੱਭ ਲਈ ਕੈਮਰੇ 'ਚ ਦੇਖਿਆ ਉਹਨਾਂ ਨੇ ਫੈਮਿਲੀ ਮੈਂਬਰ ਵੀ ਸਾਰੇ ਮਿਲੇ ਹੋਏ ਆ ਜੀ ਹੁਣ ਸਾਰਿਆਂ ਨੂੰ ਪੁਲਿਸ ਮੁਲਾਜ਼ਮ ਲੈ ਗਏ ਜੀ ਸਾਰੇ ਮਿਲੇ ਹੋਏ ਆ ਮਕਾਨ ਵੇਚਿਆ ਸੀ ਦੁਸ਼ਮਣੀ ਕੱਢਣੀ ਸੀ ਸਾਡੇ ਨਾਲ ਉਹ ਕੁੜੀ ਗਲਤ ਹੋਣ ਕਰਕੇ ਜੀ ਅੱਜ ਦੁਪਹਿਰ 3:15 ਵਜੇ ਲੁਧਿਆਣਾ ਪੁਲਿਸ ਕੰਟਰੋਲ ਰੂਮ ਨੂੰ ਇੱਕ ਬੱਚੇ ਕਿਡਨੈਪਿੰਗ ਬਾਰੇ ਮੈਂ ਤਲਾ ਮਿਲੀ ਹੈ ਇੱਕ ਵਿਅਕਤੀ ਹਰਪ੍ਰੀਤ ਸਿੰਘ ਨੇ ਦੱਸਿਆ ਉਹਦੇ ਬੱਚੇ 2.5 ਸਾਲ ਕੇ ਹੈ ਲੜਕੀ ਉਹ ਕਿਡਨੈਪਿੰਗ ਹੋਣੇ ਕੇ ਬਾਰੇ ਮੈਂ ਦੱਸਿਆ ਇਮੀਡੀਏਟਲੀ ਸ਼ਿਮਲਾਪੁਰੀ ਪੁਲਿਸ ਪਾਰਟੀ ਨੇ ਮੌਕਾ ਪਰ ਚਲੇ ਗਿਆ ਅਤੇ ਤਫਤੀਸ਼ ਕਰਨਾ ਸ਼ੁਰੂ ਕਰ ਦਿੱਤੀ ਆਸ ਪਾਸ ਮੈਂ ਲੋਕਾਂ ਨੂੰ ਪੁੱਛਗਿੱਛ ਕੀਤੀ CCTV ਕੈਮਰਾ ਵਗੈਰਾ ਚੈੱਕ ਕੀਤੀ ਉਸ ਮੈਂ ਇੱਕ ਗੱਲ ਤਸਦੀਕ ਹੋਈ ਹੈ ਇਹਨਾਂ ਦੀ ਗੁਆਂਢੀ ਨੀਲਮ ਨਾਮ ਤੇ ਔਰਤ ਨੇ ਬੱਚਿਆਂ ਨੂੰ ਪਹਿਲਾਂ ਲੈ ਕੇ ਜਾਣ ਵਾਲੀ ਗੱਲ ਸਾਹਮਣੇ ਆਈ ਹੈ ਇਮੀਡੀਏਟਲੀ ਪੁਲਿਸ ਪਾਰਟੀ ਨੇ ਨੀਲਮ ਨੂੰ ਕਬਜ਼ਾ ਵਿੱਚ ਲੈ ਕੇ ਉਹਨਾਂ ਨੂੰ ਪੁੱਛਗਿੱਛ ਕੀਤੀ ਹੈ ਪੁੱਛਗਿੱਛ ਕੇ ਦੌਰਾਨ ਨੀਲਮ ਨੇ ਇਹ ਗੱਲ ਮੰਨੀ ਹੈ ਇਹ ਬੱਚਿਆਂ ਨੂੰ ਸ਼ਿਮਲਾਪੁਰੀ ਤੋਂ ਲੈ ਕੇ ਸਲੇਮ ਡਬਰੀ ਏਰੀਆ ਵਿੱਚ ਜਾ ਕੇ ਉੱਤੇ ਇੱਕ ਖੇਤੋਂ ਮੈਂ ਬੱਚਿਆਂ ਨੂੰ ਦਬਾ ਦਿੱਤਾ ਫਿਰ ਵਾਪਸ ਆ ਗਈ ਫਿਰ ਇਸ ਗੱਲ ਨੂੰ ਲੈ ਕੇ ਪੁਲਿਸ ਪਾਰਟੀ ਤੁਰੰਤ ਸ਼ਿਮਲਾ ਸਲੇਮ ਡਬਰੀ ਏਰੀਆ ਮੈਂ ਜਾ ਕੇ PCR ਪਾਰਟੀ ਦੀ ਹੈਲਪ ਲੈ ਕੇ ਇਮੀਡੀਏਟਲੀ ਬੱਚਿਆਂ ਨੂੰ ਰਿਕਵਰ ਕੀਤਾ ਉਹਨਾਂ ਨੂੰ ਫਸਟ ਏਡ ਲਈ DMC ਹਸਪੀਟਲ ਭੇਜ ਦਿੱਤੀ ਮਗਰ ਉੱਤੇ ਡਾਕਟਰ ਨੇ ਦੱਸਿਆ ਇਹ ਬੱਚੇ ਬਰਾਡ ਡੈੱਡ ਡਿਕਲੇਅਰ ਕੀਤਾ ਇਹ ਜਿਹੜੇ ਤਫਤੀਸ਼ ਮੈਂ ਹੁਣ ਤੱਕ ਇਹ ਗੱਲ ਸਾਹਮਣੇ ਆ ਰਹੀ ਹੈ ਇਹਨਾਂ ਦੀ ਦੋਨੋਂ ਕੋ ਗੁਆਂਢੀ ਹੋਣਗੇ ਕਰਕੇ ਕੋਈ ਨਾ ਕੋਈ ਗੱਲ ਕਰਾਗਾ ਰੰਜਿਸ਼ਵਾਦੀ ਚੱਲ ਰਹੀ ਹੈ ਅਣਬਣ ਹੈ ਇਸਕੇ ਵਜ੍ਹਾ ਸੇ ਨੀਲਮ ਨੇ ਇਹ ਕੰਮ ਅੱਜ ਕੀਤਾ ਲੋਕਲ ਪੁਲਿਸ ਵੱਲੋਂ ਕੇਸ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਉਂਦੀ ਜਾ ਰਹੀ ਹੈ